ਵਾਹਵੇ ਜੋਗੀਆ ਆਪਣੇ ਨਾਂ ਤਾਈ, ਹਰ ਪਾਸਿਓਂ ਠੀਕ ਠਹਿਰਾਇਆ ਤੂੰ। ਅੱਲਾ ਯਾਰ ਸੀ ਅੱਲਾ ਦਾ ਯਾਰ ਬਣਿਓ, ਭੇਦ ਦੁਈ ਦਵੈਤ ਮਿਟਾਇਆ ਤੂੰ। ਤੇਰੀ ਰੂਹ ਨੂੰ ਕੋਈ ਨਾ ਫਰਕ ਲੱਗਾ, ਹਜ਼ਰਤ ਸਾਹਿਬ ਤੇ ਗੁਰੂ ਗੋਬਿੰਦ ਦੇ ਵਿੱਚ ਪੂਜਣ ਲੱਗਿਆ ਤੂੰ ਨਾ ਫਰਕ ਪਾਇਆ, ਚਮਕੌਰ ਕਰਬਲਾ ਅਤੇ ਸਰਹਿੰਦ ਦੇ ਵਿੱਚ। ਹਜ਼ਰਤ ਅਲੀ ਦੇ ਹਸਨ ਹੁਸੈਨ ਦਾ ਸੀ, ਤੇਰੀ ਨਜ਼ਰ ਵਿੱਚ ਮਰਤਬਾ ਬਹੁਤ ਉੱਚਾ, ਅਜੀਤ ਜੁਝਾਰ ਜੋਰਾਵਰ ਫਤਿਹ ਦਾ ਵੀ ਤੂੰ ਸਮਝਿਆ ਓਨਾ ਹੀ ਨਾ ਸੁੱਚਾ। ਵੱਡੇ ਪਾਪੀਆਂ ਦੀ ਕਤਾਰ ਅੰਦਰ ਖੜੇ ਕੀਤੇ ਤੂੰ ਜ਼ਿਆਦ ਜ਼ੀਦ ਦੋਵੇਂ, ਉਹਨਾਂ ਨਾਲ ਹੀ ਤੂੰ ਮਿਲਾ ਦਿੱਤੇ ਸੁੱਚਾ ਆਨੰਦ ਤੇ ਸੂਬਾ ਵਜੀਦ ਦੋਵੇਂ। ਤੇਰੀ ਕਲਮ ਨੇ ਉਹ ਤਸਵੀਰ ਖਿੱਚੀ, ਸਾਵੇਂ ਅੱਖਾਂ ਦੇ ਜੰਗ ਘਮਸਾਨ ਹੋਵੇ, ਸੁੱਤੇ ਸਿੰਘਾਂ ਨੂੰ ਤੱਕ ਕੇ ਗੁਰੂ ਸੋਚਣ, ਜਿਵੇਂ ਪੁੱਤਾਂ ਤੋਂ ਪਿਤਾ ਕੁਰਬਾਨ ਹੋਵੇ। ਹਰ ਇੱਕ ਸ਼ੇਰ ਹੈ ਪੁਰ ਤਾਸੀਰ ਤੇਰਾ, ਪੱਥਰ ਦਿਲ ਵੀ ਮੋਮ ਬਣਾਈ ਜਾਵੇ, ਦਰਦ ਕਿੰਨਾ ਵੀ ਭਾਵੇਂ ਮਹਿਸੂਸ ਹੋਵੇ, ਮਲਮ ਸ਼ਰਧਾ ਦੀ ਉਸ ਤੇ ਲਾਈ ਜਾਵੇ। ਕਾਜ਼ੀ ਆਖਿਆ ਜੋਗਿਆ ਕਰ ਤੌਬਾ, ਕੁਫਰ ਛੱਡ ਈਮਾਨ ਦੀ ਗੱਲ ਕਰ ਤੂੰ, ਤੈਨੂੰ ਬਹਿਸ਼ਤਾਂ ਵਿੱਚ ਵਾਸਾ ਮਿਲ ਜਾਣਾ, ਕੇਰਾਂ ਮੂੰਹ ਮਸੀਤ ਦੇ ਵੱਲ ਕਰ ਤੂੰ। ਕਾਤੋਂ ਲਿਖ ਲਿਖ ਕਾਲੇ ਕਰੇ ਕਾਗਜ਼, ਐਵੇਂ ਕਾਫਰਾਂ ਦੇ ਸੋਲੇ ਗਾਈ ਜਾਂਦਾ, ਬਹਿਸ਼ਤ ਉਡੀਕਦੇ ਪਏ ਨੇ ਮੋਮਨਾਂ ਨੂੰ, ਕਿਉਂ ਤੂੰ ਦੋਜ਼ਖਾਂ ਵੱਲ ਨੂੰ ਜਾਈ ਜਾਂਦਾ। ਕਾਜ਼ੀ ਕੁਫਰ ਕੀਏ ਅਤੇ ਮਾਨ ਕੀਏ, ਇਹਦਾ ਤੂੰ ਕੋਈ ਫਰਕ ਨਹੀਂ ਕਰ ਸਕਦਾ, ਸਾਗਰ ਵਹਿਦ ਦੇ ਟੁੱਬੀਆਂ ਮੈਂ ਲਾਵਾਂ, ਤੇਰੇ ਜਿਹਾ ਅਣਜਾਣ ਨਹੀਂ ਤਰ ਸਕਦਾ। ਪੱਲਾ ਸੱਚ ਦਾ ਫੜਿਆ ਮੈਂ ਸੱਚ ਲਿਖਿਆ, ਤੇਰੇ ਵਰਗਿਆਂ ਨੂੰ ਕੁਫਰ ਲੱਗਦਾ ਏ, ਮੇਰੇ ਅੰਦਰ ਗੁਰੂ ਦੇ ਨਾਂ ਵਾਲਾ ਸਾਗਰ ਵੇਖ ਕਿੰਨਾ ਸੋਹਣਾ ਵਗਦਾ ਏ। ਮੈਂ ਜਦੋਂ ਵੀ ਵਿੱਚ ਧਿਆਨ ਤੱਕਾਂ, ਅੰਗ ਸੰਗ ਹੀ ਜਾਪਣ ਹਮੇਸ਼ ਸਤਿਗੁਰ, ਅੱਡ ਬਾਹਾਂ ਗਲਵੱਕੜੀ ਪਾਣ ਲਈ ਮੈਨੂੰ ਉਡੀਕਦੇ ਪਏ ਦਸਮੇਸ਼ ਸਤਿਗੁਰ।